लक्ष्मी डेयरी फार्म आज भारत व विश्व के मशहूर डेयरी फार्म्स में से एक है। इसकी नींव तो आज से बहुत साल पहले माता हरपाल कौर जी ने रखी थी। 2002 में उनके स्वर्गवास होने के बाद अपने माता जी के शौक़ को आगे बढ़ाते हुए सरदार शेरबाज सिंह ने एक ऐसा फार्म खड़ा कर दिया जिसका मुकाबला आज पूरे भारत में नहीं है। 2008 से 2018 तक एक भी ऐसा साल नहीं आया जिसमें लक्ष्मी डेयरी फार्म के जानवरों ने नेशनल चैम्पियनशिप्स में अपने गांव, प्रदेश व देश का नाम रोशन ना किया हो। पंजाब के फाजिल्का ज़िले के एक छोटे से गांव चक बैरोके में बसा ये फार्म शायद आज हर पशुओं का शौक़ रखने वाले दोस्तों के लिए एक मिसाल है। लक्ष्मी डेयरी फार्म के जानवरों की सुंदरता की बात की जाए तो आज तक सैकड़ों प्रमाण पत्र जीत चुके हैं, लेकिन एलडीएफ का मुख्य उद्देश्य दूध के जानवर पैदा करना है। बात करें दूध की तो आज लक्ष्मी डेयरी फार्म नेशनल लाइवस्टॉक चैंपियनशिप मुक्तसर, पीडीएफए जगरांव व सीआईआरबी हिसार के लगने वाले तीनों भारत के बड़े मेलों में भैंसों के दूध का रिकॉर्ड होल्डर है। इसके अलावा पंजाब, हरियाणा प्रदेश में भारत देश का दूध का रिकॉर्ड भी लक्ष्मी डेयरी फार्म के नाम है। एलडीएफ का संदेशा इस देश के किसानों के लिए यही है कि आम पशु पालने के बजाय अच्छे दूध के पशु पाले जाएं, नस्ल में लगातार सुधार किया जाए। तो पशुपालन एक ऐसा काम है जो खेती के साथ साथ अपने घर के सारे खर्चे अच्छी तरह से तो चला ही सकता है, इसके साथ साथ देश की इकॉनमी को भी ऊपर लेकर जाएगा। इसी के उद्देश्य से लक्ष्मी डेयरी फार्म ने लुधियाना में हो रहे मेले में अपना भाग लिया। पेश है एक रिपोर्ट।
ਮੇਰਾ ਨਾਮ ਵਰਿੰਦਰ ਸਿੰਘ, ਮੈਂ ਲక్ష్ਮੀ ਡੇਅਰੀ ਫਾਰਮ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਜਲਾਲਾਬਾਦ, ਪਿੰਡ ਚੱਕ ਵੈਰੋਕੇ ਤੋਂ ਹਾਂ। ਅਸੀਂ ਬਹੁਤ ਹੀ ਲੰਬੇ ਸਮੇਂ ਤੋਂ ਪਸ਼ੂ ਪਾਲਣ ਉੱਤੇ ਕੰਮ ਕਰ ਰਹੇ ਹਾਂ। ਮੇਨ ਕੰਮ ਸਾਡਾ ਮੱਝਾਂ ਦਾ। ਮੱਝਾਂ ਦੇ ਵਿੱਚ ਅਸੀਂ ਮੇਨ ਤਰਜੀਹ ਹੈ, ਮੁੱਖ ਤਰਜੀਹ ਹੈ ਜਿਹੜੀ ਦੁੱਧ ਨੂੰ ਦਿੱਤੀ ਹੈ। ਨਸਲ ਨਾਲ ਆਪਣੇ ਆਪ ਹੀ ਬਣਦੀ ਰਹਿੰਦੀ ਹੈ। ਜੇ ਦੁੱਧ ਦੇਊਗੀ ਤਾਂ ਨਸਲ ਨਾਲ ਆਪੇ ਹੀ ਤੁਰੀ ਆਊਗੀ। ਜੇ ਦੁੱਧ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਅੱਜ ਅਸੀਂ ਪੰਜਾਬ, ਹਰਿਆਣਾ ਅਤੇ ਇੰਡੀਆ ਤਿੰਨੇ ਥਾਈਂ ਦਾ ਰਿਕਾਰਡ ਹੋਲਡਰ ਅਸੀਂ ਆਪ ਹੈ। ਔਰ ਸਾਡਾ ਜਿਹੜਾ PDF ਹੈ ਜਗਰਾਓਂ ਨੈਸ਼ਨਲ ਲਾਈਫ ਸਟਾਕ ਚੈਂਪੀਅਨਸ਼ਿਪ ਮੁਕਤਸਰ, ARB ਹਿਸਾਰ, ਤਿੰਨੇ ਥਾਈਂ ਦੁੱਧ ਦੇ ਰਿਕਾਰਡ ਸਾਡੇ। ਉਹਨਾਂ ਚੰਗੇ ਦੁੱਧ ਦੇ ਨਾਲੀਆਂ ਮੱਝਾਂ ਹੈਗੀਆਂ, ਉਹਨਾਂ ਵਿੱਚੋਂ ਅਸੀਂ ਚੰਗੇ ਬੁੱਲ ਪੈਦਾ ਕੀਤੇ। ਕਿਉਂਕਿ ਜੇ ਬੁੱਲ ਦੀ ਮਾਂ ਦਾ ਦੁੱਧ ਹੋਊਗਾ ਤਾਂ ਹੀ ਉਹਦੀ ਜਾ ਕੇ ਕੱਟੀਆਂ ਦੁੱਧ ਦੇਣਗੇ। ਉਹ ਬੁੱਲ ਅਸੀਂ ਸਿਕੰਦਰ ਦਾਰਾ ਅਤੇ ਕੋਹੀਨੂਰ ਨਾਮ ਦੇ ਸਾਡੇ ਬੁੱਲ ਤਿਆਰ ਹੋਏ ਆ, ਜਿਹੜੇ ਕਿ ਰਾਣੀ ਦੇ ਬੱਚੇ ਸਿਕੰਦਰ ਦਾਰਾ ਅਤੇ ਧੰਨੋ ਦਾ ਬੱਚਾ ਕੋਹੀਨੂਰ। ਹੋਰ ਵੀ ਸਾਡੇ ਕੋਲ ਕਾਫੀ ਦੁੱਧ ਦੇਣ ਵਾਲੀਆਂ ਮੱਝਾਂ, ਅੱਗੇ ਹੋਰ ਵੀ ਬੱਚੇ ਤਿਆਰ ਹੋ ਰਹੇ ਆ। ਔਰ ਇਹਨਾਂ ਬੁੱਲਾਂ ਨੂੰ DNA ਟੈਸਟ ਕਰਕੇ CARB ਹਿਸਾਰ ਆਪਣੇ ਸੀਮਨ ਬੈਂਕ ਵਿੱਚ ਲੈ ਗਈ ਹੈ, ਜਿੱਥੇ ਇਹਨਾਂ ਦਾ ਸੀਮਨ ਤਿਆਰ ਹੁੰਦਾ। ਉਹ ਸੀਮਨ ਲਗਭਗ ਪੰਜਾਬ ਦੇ ਹਰ ਇੱਕ ਜ਼ਿਲ੍ਹੇ, ਹਰ ਇੱਕ ਤਹਿਸੀਲ ਵਿੱਚ ਅਵੇਲੇਬਲ ਹੈ, ਜਿਹਦੀ ਡਿਟੇਲ ਸਾਡਾ ਫੇਸਬੁੱਕ ਪੇਜ ਹੈ ਜਿਹੜਾ ਲక్ష్ਮੀ ਡੇਅਰੀ ਫਾਰਮ ਦੇ ਨਾਮ 'ਤੇ, ਉਹਦੇ ਕਵਰ ਫੋਟੋ 'ਤੇ ਦਿੱਤੀ ਹੋਈ ਹੈ। ਉਹਦੇ ਸਾਰੇ ਜ਼ਿਲ੍ਹੇ ਵਾਈਜ਼ ਡਿਟੇਲ ਹੈ, ਉੱਥੋਂ ਕੋਈ ਵੀ ਦੇਖ ਸਕਦਾ। ਔਰ ਅਸੀਂ 8 ਸਟੇਟਾਂ 'ਚ ਅੱਜ ਸੀਮਨ ਦਾ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਸਭ ਤੋਂ ਵਧੀਆ ਪੰਜਾਬ, ਗੁਜਰਾਤ, ਹਰਿਆਣਾ, ਰਾਜਸਥਾਨ, UP ਔਰ ਮਹਾਰਾਸ਼ਟਰ, ਆਂਧਰਾ, ਤਮਿਲਨਾਡੂ, ਔਰ ਇਹਨਾਂ ਸਟੇਟਾਂ 'ਚ ਅਸੀਂ ਕੰਮ ਕਰ ਰਹੇ ਹਾਂ। ਔਰ ਅੱਜ ਇੱਥੇ ਕਿਸਾਨ ਮੇਲੇ 'ਤੇ ਲੁਧਿਆਣਾ ਆਏ, ਜਿੱਥੇ ਲਗਭਗ ਅਸੀਂ ਹਰ ਸਾਲ ਬੜੇ ਸ਼ੌਂਕ ਦੇ ਨਾਲ ਆਉਂਦੇ ਹਾਂ। ਸਾਰੇ ਵੀਰਾਂ ਦੇ ਨਾਲ ਮੇਲ ਹੋ ਜਾਂਦਾ, ਸਾਰਿਆਂ ਨਾਲ ਮਿਲੀਦਾ ਅਤੇ ਚੰਗੀ ਗੱਲਬਾਤ ਹੁੰਦੀ ਹੈ। ਬਹੁਤ ਹੀ ਵਧੀਆ ਲੋਕਾਂ ਦਾ ਰਿਸਪੌਂਸ ਰਹਿੰਦਾ। ਔਰ ਇੱਕ ਜਾਗਰੂਕਤਾ ਮੁਹਿੰਮ ਵੀ ਚੱਲੀ ਹੋਈ ਹੈ, ਲੋਕ ਸਾਡੇ ਨਾਲ ਤਾਲਮੇਲ ਕਰਦੇ, ਗੱਲਬਾਤ ਕਰਦੇ, ਅਸੀਂ ਸਾਰੀਆਂ ਗੱਲਾਂ ਦਾ ਜਵਾਬ ਦਿੰਦੇ ਹਾਂ। ਔਰ ਸਾਨੂੰ ਵੀ ਲੋਕਾਂ ਦੇ ਵਿੱਚ ਵਿਚਰਨ ਦਾ ਬਹੁਤ ਵਧੀਆ ਮੌਕਾ ਮਿਲ ਜਾਂਦਾ। ਇਹਨਾਂ ਮੇਲਿਆਂ ਵਿੱਚ ਆਪਾਂ ਨੂੰ ਜ਼ਰੂਰ ਸ਼ਿਰਕਤ ਕਰਨੀ ਚਾਹੀਦੀ ਹੈ, ਕਿਉਂਕਿ ਇੱਥੇ ਜਿਹੜੇ ਵੀ ਕਿਸਾਨ ਮੇਲਾ ਜੀ, ਕਿਸਾਨੀ ਦੇ ਨਾਲ ਰਿਲੇਟਡ ਜਿਹੜੇ ਵੀ ਅੱਗੜ ਪਿੱਛੜ ਦੀ ਜੋ ਵੀ ਵੈਰਾਈਟੀ ਹੈ, ਚਾਹੇ ਬੀਜ ਹੋਣ, ਚਾਹੇ ਸਪਰੇਆਂ ਹੋਣ, ਚਾਹੇ ਉਹ ਪਸ਼ੂਆਂ ਦੀਆਂ ਦਵਾਈਆਂ ਹੋਣ, ਚਾਹੇ ਪਸ਼ੂਆਂ ਦੀ ਫੀਡ ਹੋਣ, ਚਾਹੇ ਹੋਰ ਕੋਈ ਵੀ ਪ੍ਰੋਡਕਟ ਹੋਣ, ਉਹ ਸਾਰੇ ਇੱਥੇ ਅਵੇਲੇਬਲ ਹੁੰਦੇ ਆ। ਇੱਥੋਂ ਆਪਾਂ ਕੰਪੈਰੀਜ਼ਨ ਕਰਕੇ ਸਾਡੇ ਲਈ ਬੈਸਟ ਕੀ ਹੈ ਉਹਦਾ ਅੰਦਾਜ਼ਾ ਲਗਾ ਸਕਦੇ ਹਾਂ। ਔਰ ਇਸੇ ਦੇ ਤਹਿਤ ਹੀ ਅਸੀਂ ਜਿਹੜੇ ਸਾਰੇ ਵੀਰ ਹੈ ਇਹ ਪ੍ਰੋਗਰਾਮ ਦੇਖ ਰਹੇ ਹਾਂ, ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਘਰ ਬੈਠਿਆਂ ਤਾਂ ਗੱਲ ਨਹੀਂ ਬਣਨੀ। ਆਪਾਂ ਨੂੰ ਇਹਨਾਂ ਮੇਲਿਆਂ 'ਚ ਜ਼ਰੂਰ ਆਉਣਾ ਚਾਹੀਦਾ। ਇੱਕ ਦੂਜੇ ਨਾਲ ਗੱਲਬਾਤ ਕਰਾਂਗੇ ਤਾਂ ਤਾਲਮੇਲ ਕਰਾਂਗੇ, ਜਾਗਰੂਕਤਾ, ਗਿਆਨ ਵਧੂਗਾ ਅਤੇ ਰਲ ਮਿਲ ਕੇ ਹੀ ਆਪਾਂ ਰਿਜ਼ਲਟ ਕੱਢ ਸਕਾਂਗੇ ਅਤੇ ਫਿਰ ਹੀ ਆਪਣੀ ਕਾਮਯਾਬੀ।